ਸੁੱਚਾ ਸਿੰਘ ਲੰਗਾ ਨੂੰ ਇੱਕ ਵੱਡੀ ਰਾਹਤ ਦੇ ਤੌਰ ਤੇ ਇੱਕ ਬਿਆਨ ਨੂੰ ਦੇਖਿਆ ਜਾ ਰਿਹਾ ਜੀ। ਹਾਂ, ਲੰਗਾ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ, ਇਸ ਵੱਡੀ ਖਬਰ ਉੱਤੇ ਲਗਾਤਾਰ ਅਸੀਂ ਬਣੇ ਹੋਏ ਹਾਂ। ਸੁੱਚਾ ਸਿੰਘ ਲੰਗਾ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ, ਵੀਡੀਓ ਮਾਮਲੇ ਦੇ ਵਿੱਚ ਮਹਿਲਾ ਆਪਣੇ ਬਿਆਨਾਂ ਤੋਂ ਹੀ ਪਲਟ ਗਈ ਹੈ ਤੇ ਮਹਿਲਾ ਦੇ ਵੱਲੋਂ ਜੋ ਅਦਾਲਤ ਦੇ ਵਿੱਚ ਬਿਆਨ ਦਿੱਤੇ ਗਏ ਨੇ, ਜੋ ਜਾਣਕਾਰੀ ਮਿਲ ਰਹੀ ਹੈ ਤੇ ਮਹਿਲਾ ਦੇ ਵੱਲੋਂ ਕਿਹਾ ਗਿਆ ਕਿ ਉਸ ਵੀਡੀਓ ਦੇ ਵਿੱਚ ਉਹ ਨਹੀਂ ਹੈ ਤੇ ਉਹ ਸੁੱਚਾ ਸਿੰਘ ਲੰਗਾ ਨੂੰ ਨਹੀਂ ਜਾਣਦੀ। ਗੁਰਦਾਸਪੁਰ ਅਦਾਲਤ ਦੇ ਵਿੱਚ ਮਹਿਲਾ ਨੇ ਬਿਆਨ ਦਰਜ ਕਰਵਾਏ ਨੇ ਤੇ ਤੁਹਾਨੂੰ ਦੱਸ ਦਈਏ ਕਿ ਲੰਗਾ ਦੇ ਵਕੀਲ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਗੁਰਦਾਸਪੁਰ ਕੋਰਟ ਦੇ ਵਿੱਚ ਅੱਜ ਮਾਮਲੇ ਦੀ ਸੁਣਵਾਈ ਸੀ, ਪੇਸ਼ੀ ਸੀ, ਜਿੱਥੇ ਸੁੱਚਾ ਸਿੰਘ ਲੰਗਾ ਕਿਹਾ ਜਾ ਰਿਹਾ ਕਿ ਪਹੁੰਚੇ ਤੇ ਇਸ ਪੂਰੇ ਮਾਮਲੇ ਦੇ ਵਿੱਚ ਨਵਾਂ ਮੋੜ ਇਸ ਤਰੀਕੇ ਦੇ ਨਾਲ ਆ ਚੁੱਕਿਆ ਕਿਉਂਕਿ ਜਿਸ ਮਹਿਲਾ ਦੇ ਵੱਲੋਂ ਬਲਾਤਕਾਰ ਤੱਕ ਦੇ ਇਲਜ਼ਾਮ ਲਗਾ ਦਿੱਤੇ ਗਏ ਉਸ ਪੂਰੇ ਮਾਮਲੇ ਦੇ ਵਿੱਚ ਹੁਣ ਸੁੱਚਾ ਸਿੰਘ ਲੰਗਾ ਨੂੰ ਜਾਣਦੀ ਨਹੀਂ ਉਸ ਪੀੜਤ ਮਹਿਲਾ ਦੇ ਵੱਲੋਂ ਕਿਹਾ ਜਾ ਰਿਹਾ ਜਿਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ। ਤੇ ਦੂਜੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਾਲ ਇਹ ਵੀ ਕਿਹਾ ਗਿਆ ਕਿ ਉਸ ਸੀਡੀ ਦੇ ਵਿੱਚ ਉਹ ਨਹੀਂ ਹੈ, ਮਹਿਲਾ ਦੇ ਵੱਲੋਂ ਕਿਹਾ ਗਿਆ। ਪੂਰਾ ਮਾਮਲਾ ਕੀ ਉਹ ਵੀ ਤੁਹਾਨੂੰ ਦੱਸਾਂਗੇ। ਦਰਅਸਲ ਸੁੱਚਾ ਸਿੰਘ ਲੰਗਾ ਦੀ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋਈ ਸੀ, ਉਸ ਜੋ ਆਪਣੀ ਤੁਸੀਂ ਟੀਵੀ ਸਕਰੀਨਾਂ ਉੱਤੇ ਵੀ ਦੇਖ ਰਹੇ ਹੋ, ਇਸ ਵਾਇਰਲ ਵੀਡੀਓ ਤੋਂ ਬਾਅਦ ਮਹਿਲਾ ਦੇ ਵੱਲੋਂ ਜੋ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਤੇ ਬਲਾਤਕਾਰ ਦੇ ਇਲਜ਼ਾਮ ਸੁੱਚਾ ਸਿੰਘ ਲੰਗਾ ਉੱਤੇ ਲਗਾ ਦਿੱਤੇ ਗਏ ਤੇ ਇਸ ਪੂਰੇ ਇਲਜ਼ਾਮਾਂ ਦੇ ਘਟਨਾਕ੍ਰਮ ਤੋਂ ਬਾਅਦ ਸੁੱਚਾ ਸਿੰਘ ਲੰਗਾ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਜੋ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇਣਾ ਪਿਆ ਸੀ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਅਦਾਲਤ ਦੇ ਵਿੱਚ ਚਲਾ ਗਿਆ। ਸੁੱਚਾ ਸਿੰਘ ਲੰਗਾ ਕੁਝ ਦਿਨ ਤੱਕ ਫਰਾਰ ਵੀ ਰਹੇ ਸੀ, ਉਸ ਤੋਂ ਬਾਅਦ ਉਹ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਹੋਏ, ਚੰਡੀਗੜ੍ਹ ਦੇ ਵਿੱਚ ਪੇਸ਼ ਹੋਏ, ਪਰ ਅਦਾਲਤ ਦੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਗੁਰਦਾਸਪੁਰ ਜਾ ਕੇ ਸਰੈਂਡਰ ਕਰਨ ਤੇ ਉਸ ਤੋਂ ਬਾਅਦ ਸੁੱਚਾ ਸਿੰਘ ਲੰਗਾ ਦੇ ਵੱਲੋਂ ਗੁਰਦਾਸਪੁਰ ਦੀ ਅਦਾਲਤ ਦੇ ਵਿੱਚ ਸਰੈਂਡਰ ਕਰ ਦਿੱਤਾ ਗਿਆ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਉਹ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਨੇ ਗ੍ਰਿਫਤਾਰ ਕੀਤਾ, ਪਰ ਸਰੈਂਡਰ ਕੀਤਾ ਗਿਆ ਅਦਾਲਤ ਦੇ ਵਿੱਚ ਜੋ ਲੰਗਾ ਦੇ ਵੱਲੋਂ ਕਿਹਾ ਗਿਆ ਤੇ ਉਸ ਤੋਂ ਬਾਅਦ ਤੋਂ ਹੀ ਲਗਾਤਾਰ ਸਲਾਖਾਂ ਦੇ ਪਿੱਛੇ ਨੇ ਸੁੱਚਾ ਸਿੰਘ ਲੰਗਾ ਇਸ ਪੂਰੇ ਮਾਮਲੇ ਦੇ ਵਿੱਚ ਤੇ ਲਗਾਤਾਰ ਅਦਾਲਤ ਦੀਆਂ ਪੇਸ਼ੀਆਂ ਭੁਗਤ ਰਹੇ ਨੇ ਤੇ ਜ਼ਮਾਨਤ ਦੀ ਅਰਜ਼ੀ ਲਗਾ ਰਹੇ ਨੇ। ਹੁਣ ਤੱਕ ਰਾਹਤ ਅਦਾਲਤ ਤੋਂ ਸੁੱਚਾ ਸਿੰਘ ਲੰਗਾ ਨੂੰ ਨਹੀਂ ਮਿਲੀ ਸੀ, ਪਰ ਹੁਣ ਮਹਿਲਾ ਨੇ ਬਿਆਨ ਦਰਜ ਕਰਵਾਏ ਨੇ ਤੇ ਬਿਆਨਾਂ ਦੇ ਵਿੱਚ ਜੋ ਮਹਿਲਾ ਦੇ ਵੱਲੋਂ ਕਿਹਾ ਗਿਆ ਕਿ ਜੋ ਸੀਡੀ ਪੇਸ਼ ਕੀਤੀ ਗਈ ਹੈ ਉਸ ਸੀਡੀ ਦੇ ਵਿੱਚ ਉਹ ਨਹੀਂ ਹੈ ਤੇ ਨਾਲ ਹੀ ਇਹ ਵੀ ਕਹਿ ਦਿੱਤਾ ਗਿਆ ਕਿ ਉਹ ਸੁੱਚਾ ਸਿੰਘ ਲੰਗਾ ਨੂੰ ਨਹੀਂ ਜਾਣਦੀ। ਇੱਥੋਂ ਤੱਕ ਕਿਹਾ ਗਿਆ ਕਿ ਉਸਨੇ ਸਿਰਫ ਉਸਨੂੰ ਅਖਬਾਰਾਂ ਜਾਂ ਫਿਰ ਟੀਵੀ ਦੇ ਉੱਤੇ ਹੀ ਦੇਖਿਆ ਸੀ, ਉਹ ਕਦੇ ਨਹੀਂ ਮਿਲੀ ਸੁੱਚਾ ਸਿੰਘ ਲੰਗਾ ਨੂੰ। ਤਾਂ ਇੱਕ ਵੱਡੀ ਖਬਰ ਆਪਣੇ ਆਪ ਦੇ ਵਿੱਚ ਹੋ ਜਾਂਦੀ ਹੈ ਕਿਉਂਕਿ ਸੁੱਚਾ ਸਿੰਘ ਲੰਗਾ ਦੀ ਜੋ ਵੀਡੀਓ ਵਾਇਰਲ ਹੋਈ ਸੀ ਉਸ ਕਰਕੇ ਹੀ ਸੁੱਚਾ ਸਿੰਘ ਲੰਗਾ ਨੂੰ ਅਕਾਲ ਤਖ਼ਤ ਸਾਹਿਬ ਵੱਲੋਂ ਜੋ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ ਸੀ ਉਸ ਦੇ ਵਿੱਚ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ ਸੀ ਤੇ ਬਹੁਤ ਸਾਰੀਆਂ ਮੁਸ਼ਕਲਾਂ ਸੁੱਚਾ ਸਿੰਘ ਲੰਗਾ ਦੇ ਲਈ ਖੜੀਆਂ ਹੋ ਗਈਆਂ ਸਨ। ਸੁੱਚਾ ਸਿੰਘ ਲੰਗਾ ਕੋਲ ਨੇ, ਉਹ ਵੀ ਤੁਹਾਨੂੰ ਦੱਸ ਦਈਏ, ਸਾਬਕਾ ਸੀਨੀਅਰ ਅਕਾਲੀ ਆਗੂ ਨੇ, ਮਾਝੇ ਦੇ ਜਰਨੈਲ ਦੇ ਤੌਰ ਤੇ ਵੀ ਜਾਣੇ ਜਾਂਦੇ ਰਹੇ ਨੇ, ਪਰ ਜਦੋਂ ਇਹ ਵੀਡੀਓ ਸਾਹਮਣੇ ਆਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਕਾਲੀ ਦਲ ਦੀ ਮੈਂਬਰਸ਼ਿਪ ਤੋਂ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। SGPC ਦੇ ਵੀ ਨਾਲ ਜੁੜੇ ਰਹੇ ਨੇ, ਉਹਨਾਂ ਦੇ ਵੀ ਮੈਂਬਰ ਰਹੇ ਨੇ, ਉੱਥੋਂ ਵੀ ਅਸਤੀਫਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਅਕਾਲ ਤਖ਼ਤ ਸਾਹਿਬ ਤੱਕ ਵੀ ਪਹੁੰਚ ਗਿਆ ਸੀ ਤੇ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਪੰਥ ਦੇ ਵਿੱਚੋਂ ਸੁੱਚਾ ਸਿੰਘ ਲੰਗਾ ਨੂੰ ਛੇਕ ਦਿੱਤਾ ਗਿਆ ਸੀ। ਤਾਂ ਇਹ ਕਰੜਾ ਫੈਸਲਾ ਜੋ ਸੁੱਚਾ ਸਿੰਘ ਲੰਗਾ ਦੇ ਖਿਲਾਫ ਸੁਣਾਇਆ ਗਿਆ ਸੀ ਅਕਾਲ ਤਖ਼ਤ ਸਾਹਿਬ ਤੋਂ, ਤੇ ਪੂਰਾ ਮਾਮਲਾ ਦੂਜੇ ਪਾਸੇ ਅਦਾਲਤ ਦੇ ਵਿੱਚ ਵੀ ਨਾਲ ਨਾਲ ਚੱਲ ਰਿਹਾ ਹੈ। ਅਦਾਲਤ ਤੋਂ ਹੁਣ ਤੱਕ ਕੋਈ ਰਾਹਤ ਸੁੱਚਾ ਸਿੰਘ ਲੰਗਾ ਨੂੰ ਨਹੀਂ ਮਿਲਦੀ ਨਜ਼ਰ ਆ ਰਹੀ ਸੀ, ਪਰ ਜਿਸ ਤਰੀਕੇ ਦੇ ਨਾਲ ਮਹਿਲਾ ਦੇ ਵੱਲੋਂ ਬਿਆਨ ਦਿੱਤੇ ਗਏ ਨੇ, ਹੁਣ ਬਿਆਨ ਦਰਜ ਕਰਵਾਏ ਗਏ ਨੇ, ਕਿਤੇ ਨਾ ਕਿਤੇ ਜੋ ਇਲਜ਼ਾਮ ਲਗਾਏ ਗਏ ਸੀ ਇਲਜ਼ਾਮਾਂ ਤੋਂ ਇਹ ਮਹਿਲਾ ਮੁਕਰਦੀ ਹੋਈ ਨਜ਼ਰ ਆ ਰਹੀ ਹੈ, ਪਲਟਦੀ ਹੋਈ ਨਜ਼ਰ ਆ ਰਹੀ ਹੈ, ਜੋ ਲੰਗਾ ਦੇ ਵਕੀਲ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਮਹਿਲਾ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕਿਹਾ ਗਿਆ ਕਿ ਜਿਸ ਸੀਡੀ ਦਾ ਜ਼ਿਕਰ ਹੋ ਰਿਹਾ ਹੈ, ਜਿਸ ਵੀਡੀਓ ਦਾ ਜ਼ਿਕਰ ਹੋ ਰਿਹਾ ਹੈ, ਉਹ ਉਸ ਵੀਡੀਓ ਦੇ ਵਿੱਚ ਨਹੀਂ ਹੈ ਤੇ ਨਾਲ ਹੀ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਸੁੱਚਾ ਸਿੰਘ ਲੰਗਾ ਨੂੰ ਉਹ ਜਾਣਦੀ ਤੱਕ ਨਹੀਂ। ਤਾਂ ਗੁਰਦਾਸਪੁਰ ਜ਼ਿਮਨੀ ਚੋਣ ਜਿਸ ਦੇ ਵਿੱਚ ਕਾਂਗਰਸ ਦੇ ਸੁਨੀਲ ਜਾਖੜ ਦੇ ਵੱਲੋਂ ਵੱਡੀ ਜਿੱਤ ਹਾਸਲ ਕੀਤੀ ਗਈ ਸੀ ਤੇ ਅਕਾਲੀ ਬੀਜੇਪੀ ਗੱਠਜੋੜ ਦੇ ਸਵਰਨ ਸਰਾਲੀਆ ਮੈਦਾਨ ਦੇ ਵਿੱਚ ਸਨ ਤੇ ਠੀਕ ਇਲੈਕਸ਼ਨ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਤੇ ਉਸ ਵੀਡੀਓ ਤੋਂ ਬਾਅਦ ਕਿਤੇ ਨਾ ਕਿਤੇ ਇੱਕ ਵੱਡਾ ਜੋ ਕਿਹਾ ਗਿਆ ਕਿ ਨੁਕਸਾਨ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਨੂੰ ਮਾਝੇ ਦੇ ਵਿੱਚ ਗੁਰਦਾਸਪੁਰ ਦੀ ਜ਼ਿਮਨੀ ਚੋਣ ਦੇ ਵਿੱਚ ਝੱਲਣਾ ਪਿਆ ਸੀ ਕਿਉਂਕਿ ਸੁੱਚਾ ਸਿੰਘ ਲੰਗਾ ਦਾ ਇੱਕ ਮਾਮਲੇ 'ਚ ਪੂਰਾ ਆਪਣਾ ਅਕਸ ਰਿਹਾ, ਪੂਰੇ ਮਾਝੇ ਦੇ ਵਿੱਚ ਇੱਕ ਵੱਡੇ ਲੀਡਰ ਦੇ ਤੌਰ ਉੱਤੇ ਉਹ ਜਾਣੇ ਜਾਂਦੇ ਰਹੇ ਨੇ। ਤਾਂ ਲੰਗਾ ਦੇ ਵਕੀਲ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਸੁੱਚਾ ਸਿੰਘ ਲੰਗਾ ਦੇ ਨਾਲ ਜੁੜੀ ਹੋਈ ਇਹ ਪੂਰੀ ਖਬਰ ਜੋ ਆ ਰਹੀ ਹੈ। ਤਾਂ ਕਿਤੇ ਨਾ ਕਿਤੇ ਇੱਕ ਵੱਡੀ ਰਾਹਤ ਸੁੱਚਾ ਸਿੰਘ ਲੰਗਾ ਨੂੰ ਜ਼ਰੂਰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਅਦਾਲਤ ਦੇ ਵੱਲੋਂ ਕਦੋਂ ਜ਼ਮਾਨਤ ਮਿਲੇਗੀ ਕਿਉਂਕਿ ਅਦਾਲਤ ਤੱਕ ਲਗਾਤਾਰ ਜ਼ਮਾਨਤ ਦੀ ਅਪੀਲ ਕੀਤੀ ਜਾਂਦੀ ਰਹੀ ਹੈ, ਪਰ
ਹੁਣ ਸੁੱਚਾ ਸਿੰਘ ਲੰਗਾ ਦੇ ਲਈ ਰਾਹਤ ਦੀ ਖਬਰ ਇਸ ਕਰਕੇ ਕਿਹਾ ਜਾ ਰਿਹਾ ਕਿਉਂਕਿ ਜਿਸ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸਨ, ਬਲਾਤਕਾਰ ਦੇ ਇਲਜ਼ਾਮ ਲਗਾਏ ਜਾ ਰਹੇ ਸੀ, ਉਹਨਾਂ ਬਿਆਨਾਂ ਤੋਂ ਹੀ, ਉਹਨਾਂ ਇਲਜ਼ਾਮਾਂ ਤੋਂ ਹੀ ਪੀੜਤ ਮਹਿਲਾ ਪਲਟਦੀ ਹੋਈ ਨਜ਼ਰ ਆ ਰਹੀ ਹੈ। ਦੋ ਚੀਜ਼ਾਂ ਜੋ ਅਹਿਮ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਸ ਦੇ ਵਿੱਚ ਇਹ ਹੈ ਕਿ ਇੱਕ ਪੀੜਤ ਮਹਿਲਾ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਉਹ ਵੀਡੀਓ ਦੇ ਵਿੱਚ ਨਹੀਂ ਹੈ, ਅਤੇ ਦੂਜਾ ਪੀੜਤ ਮਹਿਲਾ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉਹ ਸੁੱਚਾ ਸਿੰਘ ਲੰਗਾਹ ਨੂੰ ਜਾਣਦੀ ਤੱਕ ਨਹੀਂ। ਵੀਡੀਓ ਵਾਇਰਲ ਹੋਇਆ, ਸੁੱਚਾ ਸਿੰਘ ਲੰਗਾਹ ਦੇ ਖਿਲਾਫ ਮਾਮਲਾ ਦਰਜ ਹੋਇਆ, ਸੁੱਚਾ ਸਿੰਘ ਲੰਗਾਹ ਨੇ ਸਰੈਂਡਰ ਕੀਤਾ, ਗ੍ਰਿਫਤਾਰੀ ਹੋਈ, ਉਸ ਤੋਂ ਬਾਅਦ ਲਗਾਤਾਰ ਸਲਾਖਾਂ ਦੇ ਪਿੱਛੇ ਹੈ ਅਤੇ ਮਾਮਲਾ ਅਦਾਲਤ ਦੇ ਵਿੱਚ ਹੈ, ਅਤੇ ਹੁਣ ਪੂਰੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ, ਅਤੇ ਪੂਰੇ ਮਾਮਲੇ ਦੇ ਵਿੱਚ ਨਵਾਂ ਮੋੜ ਉਸ ਪੀੜਤ ਮਹਿਲਾ ਕਰਕੇ ਆਇਆ ਹੈ, ਜਿਸ ਪੀੜਤ ਮਹਿਲਾ ਦੇ ਇਲਜ਼ਾਮਾਂ ਕਰਕੇ ਸੁੱਚਾ ਸਿੰਘ ਲੰਗਾਹ ਸਲਾਖਾਂ ਦੇ ਪਿੱਛੇ ਪਹੁੰਚਿਆ ਸੀ। ਤਾਂ ਸੁੱਚਾ ਸਿੰਘ ਲੰਗਾਹ ਦੇ ਲਈ ਇਸ ਕਰਕੇ ਵੀ ਇਸਨੂੰ ਇੱਕ ਰਾਹਤ ਦੀ ਖਬਰ ਕਹੀ ਜਾ ਸਕਦੀ ਹੈ ਕਿਉਂਕਿ ਹੁਣ ਤੱਕ ਅਦਾਲਤ ਤੋਂ ਕੋਈ ਰਾਹਤ ਸੁੱਚਾ ਸਿੰਘ ਲੰਗਾਹ ਨੂੰ ਮਿਲਦੀ ਹੋਈ ਨਜ਼ਰ ਨਹੀਂ ਆਈ ਸੀ, ਅਤੇ ਇਸ ਪੂਰੇ ਮਾਮਲੇ ਦੇ ਵਿੱਚ ਜਿਸ ਤਰੀਕੇ ਨਾਲ ਨਵਾਂ ਮੋੜ ਆਇਆ ਤਾਂ ਉਮੀਦ ਇਹ ਕੀਤੀ ਜਾ ਰਹੀ ਹੈ ਕਿ ਜੇਕਰ ਆਪਣੇ ਬਿਆਨਾਂ ਉੱਤੇ ਮਹਿਲਾ ਕਾਇਮ ਰਹਿੰਦੀ ਹੈ ਤਾਂ ਰਾਹਤ ਜ਼ਰੂਰ ਮਿਲ ਸਕਦੀ ਹੈ ਅਦਾਲਤ ਤੋਂ। ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਵੱਡੀ ਖਬਰ ਉੱਤੇ ਲਗਾਤਾਰ ਬਣੇ ਹੋਏ ਹਾਂ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ, ਅਤੇ ਸੁੱਚਾ ਸਿੰਘ ਲੰਗਾਹ ਨੂੰ ਜੋ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਪੂਰੇ ਮਾਮਲੇ ਦੇ ਵਿੱਚ ਜੋ ਵਾਇਰਲ ਵੀਡੀਓ ਹੋਇਆ ਸੀ ਉਸ ਖਬਰ ਉੱਤੇ ਲਗਾਤਾਰ ਅਸੀਂ ਬਣੇ ਹੋਏ ਹਾਂ। ਪੂਰਾ ਮਾਮਲਾ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦੀਏ, ਸੁੱਚਾ ਸਿੰਘ ਲੰਗਾਹ ਦੇ ਪੂਰੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤੋਂ ਨਵਾਂ ਮੋੜ ਆਇਆ ਹੋਇਆ ਨਜ਼ਰ ਆ ਰਿਹਾ ਕਿਉਂਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਸ ਮਹਿਲਾ ਦੇ ਵੱਲੋਂ ਬਲਾਤਕਾਰ ਦੇ ਇਲਜ਼ਾਮ ਸੁੱਚਾ ਸਿੰਘ ਲੰਗਾਹ ਸੂਬੇ ਦੇ ਸਾਬਕਾ ਕੈਬਨਿਟ ਮੰਤਰੀ ਉੱਤੇ ਲਗਾਏ ਗਏ ਸਨ, ਉਸ ਪੂਰੇ ਮਾਮਲੇ ਦੇ ਵਿੱਚ ਮਹਿਲਾ ਦੇ ਵੱਲੋਂ ਜੋ ਬਿਆਨ ਹੁਣ ਦਿੱਤੇ ਗਏ ਨੇ ਉਹ ਬਿਆਨਾਂ ਤੋਂ ਮਹਿਲਾ ਪਲਟਦੀ ਹੋਈ ਨਜ਼ਰ ਆ ਰਹੀ ਹੈ, ਅਤੇ ਮਹਿਲਾ ਦੇ ਵੱਲੋਂ ਜੋ ਹੁਣ ਪੂਰੇ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਉਹ ਉਸ ਵੀਡੀਓ ਦੇ ਵਿੱਚ ਨਹੀਂ ਦਿਖ ਰਹੀ ਅਤੇ ਨਾਲ ਹੀ ਉਹ ਸੁੱਚਾ ਸਿੰਘ ਲੰਗਾਹ ਨੂੰ ਜਾਣਦੀ ਤੱਕ ਨਹੀਂ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਆਪਣੇ ਆਪ ਦੇ ਵਿੱਚ ਜਦੋਂ ਨਵਾਂ ਮੋੜ ਆ ਗਿਆ ਕਿਉਂਕਿ ਇਸ ਮਾਮਲਾ ਸ਼ੁਰੂ ਵਾਇਰਲ ਵੀਡੀਓ ਤੋਂ ਹੋਇਆ ਸੀ, ਪਰ ਮੁਸ਼ਕਲਾਂ ਖਾਸ ਤੌਰ 'ਤੇ ਸੁੱਚਾ ਸਿੰਘ ਲੰਗਾਹ ਦੀਆਂ ਉਸ ਵੇਲੇ ਸ਼ੁਰੂ ਹੋਈਆਂ ਜਦੋਂ ਮਹਿਲਾ ਦੇ ਵੱਲੋਂ ਬਲਾਤਕਾਰ ਦੇ ਇਲਜ਼ਾਮ ਲਗਾ ਦਿੱਤੇ ਗਏ, ਅਤੇ ਉਸ ਤੋਂ ਬਾਅਦ ਇਹ ਪੂਰਾ ਮਾਮਲਾ ਅਦਾਲਤ ਤੱਕ ਪਹੁੰਚ ਗਿਆ, ਅਤੇ ਸੁੱਚਾ ਸਿੰਘ ਲੰਗਾਹ ਕਈ ਦਿਨਾਂ ਤੱਕ ਫਰਾਰ ਰਹੇ ਅਤੇ ਉਸ ਤੋਂ ਬਾਅਦ ਸਰੈਂਡਰ ਕਰ ਦਿੱਤਾ ਗਿਆ ਗੁਰਦਾਸਪੁਰ ਦੀ ਅਦਾਲਤ ਦੇ ਵਿੱਚ ਲੰਗਾਹ ਦੇ ਵੱਲੋਂ, ਅਤੇ ਲਗਾਤਾਰ ਸਲਾਖਾਂ ਦੇ ਪਿੱਛੇ ਹੈ, ਪੁਲਿਸ ਦੀ ਕਸਟਡੀ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਵੀ ਇਸ ਪੂਰੇ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ, ਅਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜੋ ਨਵਾਂ ਮੋੜ ਆਇਆ ਉਹ ਇਹ ਕਿ ਇਸ ਮਹਿਲਾ ਦੇ ਵੱਲੋਂ ਕਿਤੇ ਨਾ ਕਿਤੇ ਆਪਣੇ ਬਿਆਨਾਂ ਤੋਂ ਇਹ ਮਹਿਲਾ ਪਲਟਦੀ ਹੋਈ ਨਜ਼ਰ ਆ ਰਹੀ ਹੈ। ਸਦਰ ਕਰਦੇ ਹਾਂ ਮੇਰੇ ਨਾਲ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਇੱਕ ਵਾਰ ਫਿਰ ਤੋਂ ਜੁੜੇ ਹੋਏ ਨੇ। ਵਿਜੇ, ਕੀ ਕੁਝ ਜਾਣਕਾਰੀ ਮਿਲ ਰਹੀ ਹੈ ਜੇਕਰ ਹੁਣ ਤੱਕ, ਕਿਉਂਕਿ ਵਕੀਲ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਸੀ, ਇਹ ਸਿਰਫ ਸੀਡੀ ਦੇ ਵਿੱਚ ਉਹ ਮਹਿਲਾ ਨਹੀਂ ਹੈ, ਉਸ ਇਲਜ਼ਾਮਾਂ ਤੋਂ ਪਲਟੀ ਹੈ ਜਾਂ ਫਿਰ ਬਲਾਤਕਾਰ ਦੇ ਜੋ ਇਲਜ਼ਾਮ ਲਗਾਏ ਗਏ ਸਨ ਉਹਨਾਂ ਇਲਜ਼ਾਮਾਂ ਤੋਂ ਵੀ ਮੁੱਕਰਦੀ ਹੋਈ ਇਹ ਪੀੜਤ ਮਹਿਲਾ ਨਜ਼ਰ ਆਈ ਹੈ, ਕੀ ਕੁਝ ਜਾਣਕਾਰੀ? ਦੇਖੋ ਗੌਰਵ, ਅਗਰ ਇਹਨਾਂ ਬਿਆਨਾਂ ਨੂੰ, ਇਹਨਾਂ ਬਿਆਨਾਂ ਤੇ ਗੌਰ ਕਰੀਏ ਕਿ ਜਦੋਂ ਇਹ ਪਹਿਲਾਂ ਇੱਕ ਲੇਡੀ ਖੁਦ ਜਾ ਕੇ ਪੁਲਿਸ ਦੇ ਵਿੱਚ ਇੱਕ ਪੈਨ ਡਰਾਈਵ ਦਿੰਦੀ ਹੈ ਔਰ ਉਹ ਕਹਿੰਦੀ ਹੈ ਵੀ ਇਹ ਸਾਰੀ ਵੀਡੀਓ ਹੈ ਔਰ ਮੇਰੇ ਨਾਲ ਸੁੱਚਾ ਸਿੰਘ ਲੰਗਾਹ ਨੇ ਰੇਪ ਕੀਤਾ, ਔਰ ਉਸ ਤੋਂ ਬਾਅਦ ਫਿਰ ਇਸ ਲੇਡੀ ਦਾ ਬਿਆਨਾਂ ਤੋਂ ਮੁੱਕਰਨਾ, ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨੀਜਨਕ ਹੈ। ਕਿਉਂਕਿ ਅਗਰ ਉਹ ਲੇਡੀ ਇਹੀ ਕਹਿ ਰਹੀ ਹੈ ਕਿ ਮੈਂ ਉਸ ਵੀਡੀਓ ਦੇ ਵਿੱਚ ਹੈ ਹੀ ਨਹੀਂ ਔਰ ਮੈਂ ਤਾਂ ਸੁੱਚਾ ਸਿੰਘ ਲੰਗਾਹ ਨੂੰ ਕਦੇ ਮਿਲੀ ਨਹੀਂ, ਨਾ ਮੈਂ ਉਹਨਾਂ ਨੂੰ ਜਾਣਦੀ ਹਾਂ, ਮੈਂ ਉਹਨਾਂ ਦਾ ਕਦੇ ਚਿਹਰਾ ਨਹੀਂ ਦੇਖਿਆ, ਮੈਂ ਤਾਂ ਉਹਨਾਂ ਨੂੰ ਸਿਰਫ ਟੀਵੀ ਤੇ ਦੇ ਜ਼ਰੀਏ ਦੇਖਿਆ, ਤਾਂ ਐਸੇ ਵਿੱਚ ਫਿਰ ਮੈਨੂੰ ਲੱਗਦਾ ਵੀ ਰੇਪ ਦੇ ਜਿਹੜੇ ਇਲਜ਼ਾਮ ਨੇ ਉਹ ਵੀ ਕਿਤੇ ਸਟੈਂਡ ਨਹੀਂ ਕਰਨਗੇ, ਕਿਉਂਕਿ ਇਹ ਤਾਂ ਬੜੀ ਜ਼ਾਹਿਰ ਜਿਹੀ ਗੱਲ ਹੈ ਕਿ ਜੇ ਜੇ ਜਦੋਂ ਤੁਸੀਂ ਇਹੀ ਕਹਿਤਾ ਕਿ ਮੈਂ ਤਾਂ ਉਸ ਨੂੰ ਜਾਣਦੇ ਨੇ ਸੁੱਚਾ ਸਿੰਘ ਲੰਗਾਹ ਨੂੰ, ਤਾਂ ਫਿਰ ਉਸ ਲੇਡੀ ਦੇ ਆਪਾਂ ਖੁਦ ਹੀ ਹਿਸਾਬ ਲਗਾ ਸਕਦੇ ਹਾਂ ਵੀ ਉਸਦੇ ਜਿਹੜੇ ਫਿਰ ਬਲਾਤਕਾਰ ਦੇ ਇਲਜ਼ਾਮ ਨੇ ਉਹਨਾਂ 'ਚ ਕੀ ਵਜ਼ਨ ਰਹੇਗਾ, ਜਾਂ ਉਹ ਫਿਰ ਜੇ ਜੇ ਬਲਾਤਕਾਰ ਦਾ ਦੇ ਵਿੱਚ ਉਹਨਾਂ ਨੇ ਸੁੱਚਾ ਸਿੰਘ ਲੰਗਾਹ ਦਾ ਨਾਂ ਲਿਆ ਔਰ ਦੂਜੇ ਪਾਸੇ ਕਹਿੰਦੇ ਆ ਕਿ ਮੈਂ ਸੁੱਚਾ ਸਿੰਘ ਲੰਗਾਹ ਨੂੰ ਜਾਣਦੀ ਨਹੀਂ, ਤੇ ਫਿਰ ਬਲਾਤਕਾਰ ਕਿਸਨੇ ਕੀਤਾ ਤੇ ਕਿੱਥੇ ਹੋਇਆ ਤੇ ਕਿਉਂ ਕੀਤਾ, ਉਹਦਾ ਪ੍ਰੂਫ ਕੀ ਹੈ? ਉਹ ਜੇ ਜੇ ਵੀਡੀਓ ਦੇ ਵਿੱਚ ਲੇਡੀ ਕਹਿ ਰਹੀ ਹੈ ਕਿ ਮੈਂ ਉਸ ਵੀਡੀਓ ਦੇ ਵਿੱਚ ਹੀ ਹੈ ਨਹੀਂ, ਫਿਰ ਤੇ ਮੈਨੂੰ ਲੱਗਦਾ ਕਿ ਬਲਾਤਕਾਰ ਦੇ ਜਿਹੜੇ ਇਲਜ਼ਾਮ ਨੇ ਉਹ ਕਿਤੇ ਸਟੈਂਡ ਹੀ ਨਹੀਂ ਕਰਨਗੇ। ਸੋ ਆਪਣੇ ਆਪ ਦੇ ਵਿੱਚ ਕਈ ਸਾਰੇ ਇਹ ਕੰਟਰਾਡਿਕਟਰੀ ਚੀਜ਼ਾਂ ਹੈਗੀਆਂ ਨੇ, ਹੁਣ ਅਦਾਲਤ ਇਸ ਨੂੰ ਦੇਖੇਗੀ ਕਿ ਕਿਸ ਤਰੀਕੇ ਨਾਲ ਉਹ ਇਹਨਾਂ ਇਹਨਾਂ ਬਿਆਨਾਂ ਨੂੰ ਲੈਂਦੀ ਹੈ, ਕਿਉਂਕਿ ਹਲੇ ਇਸ ਕੇਸ ਦੀ ਕਾਰਵਾਈ ਚੱਲਣੀ ਹੈ। ਅੱਜ ਜਿਹੜੀ ਕਾਰਵਾਈ ਦੇ ਵਿੱਚ ਜਦੋਂ ਸਰਕਾਰੀ ਵਕੀਲ
ਜਿਹੜੇ ਉੱਥੇ ਸੀਗੇ ਉਹਨਾਂ ਨੇ ਜਦੋਂ ਕੁਐਸਚਨਿੰਗ ਸ਼ੁਰੂ ਕੀਤੀ ਤਾਂ ਉਦੋਂ ਲੇਡੀ ਨੇ ਇਹ ਕਿਹਾ ਕਿ ਮੈਂ ਇਸ ਵੀਡੀਓ ਦੇ ਵਿੱਚ ਹੈ ਨਹੀਂ ਔਰ ਮੈਂ ਸੁੱਚਾ ਸਿੰਘ ਲੰਗਾਹ ਨੂੰ ਜਾਣਦੀ ਨਹੀਂ, ਮੈਂ ਨਾ ਕਦੇ ਉਹਨਾਂ ਨੂੰ ਮਿਲੀ ਹੈ। ਉਸ ਤੋਂ ਬਾਅਦ ਹੁਣ ਜਿਹੜੇ ਸੁੱਚਾ ਸਿੰਘ ਲੰਗਾਹ ਦੇ ਵਕੀਲ ਨੇ ਉਹਨਾਂ ਦੀ ਵੀ ਕ੍ਰੋਸ ਕੁਐਸਚਨਿੰਗ ਹੋਣੀ ਹੈ ਕਿਉਂਕਿ ਉਹਨਾਂ ਨੇ ਜਿਹੜਾ ਸੁੱਚਾ ਸਿੰਘ ਲੰਗਾਹ ਦੀ ਡਿਫੈਂਸ ਦੇ ਵਿੱਚ ਖੜਨਾ ਹੈ ਤਾਂ ਉਹ ਉਸਦੇ ਵਿੱਚ ਹੋ ਸਕਦਾ ਹੈ ਹੋਰ ਕ੍ਰੋਸ ਕੁਐਸਚਨਿੰਗ ਕਰਨ, ਕਿਉਂਕਿ ਉਸ ਕ੍ਰੋਸ ਕੁਐਸਚਨਿੰਗ ਦੇ ਵਿੱਚ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਵੀਡੀਓ ਦੇ ਵਿੱਚ ਹੀ ਹੈ ਨਹੀਂ ਤਾਂ ਫਿਰ ਬਲਾਤਕਾਰ ਦੇ ਇਲਜ਼ਾਮ ਕਿੱਥੇ ਸਟੈਂਡ ਕਰਦੇ ਆ। ਸੋ ਇਹ ਹਲੇ ਇੱਕ ਇੱਕ ਲੰਬੀ ਜਿਹੜੀ ਜ਼ਿਰਾ ਹੈ ਉਹ ਚੱਲਣੀ ਹੈ, ਇਹ ਲੰਬੀ ਜ਼ਿਰਾ ਦਾ ਮਾਮਲਾ ਹੈ। ਪਰ ਮੁੱਢਲੇ ਤੌਰ ਤੇ ਜਿਹੜਾ ਇਹ ਹੈਰਾਨੀਜਨਕ ਮੋੜ ਇਸ ਮਾਮਲੇ ਦੇ ਵਿੱਚ ਆਇਆ ਹੈ ਕਿਉਂਕਿ ਇਹ ਵੀਡੀਓ ਜਿਸ ਤਰੀਕੇ ਨਾਲ ਵਾਇਰਲ ਹੋਈ ਸੀ ਉਸ ਦੇ ਵਿੱਚ ਉਸ ਤੋਂ ਬਾਅਦ ਇਮੀਡੀਏਟਲੀ ਡਿਸੀਜਨ ਲਏ ਗਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ SGPC ਵੱਲੋਂ। ਤਾਂ ਉਸ ਉਹਨਾਂ ਡਿਸੀਜਨ ਦਾ ਮਤਲਬ ਇਹ ਹੈ ਕਿ ਉਸ ਵੀਡੀਓ ਦੇ ਵਿੱਚ ਸੁੱਚਾ ਸਿੰਘ ਲੰਗਾਹ ਤਾਂ ਹੈਗੇ ਨੇ, ਸਿਰਫ ਲੇਡੀ ਬਿਲਕੁਲ ਸੁੱਚਾ ਸਿੰਘ ਲੰਗਾਹ ਤਾਂ ਉਸਦੇ ਵਿੱਚ ਨਜ਼ਰ ਆ ਰਹੇ ਨੇ। ਹੋ ਸਕਦਾ ਕਿ ਅਦਾਲਤ ਤੋਂ ਰਾਹਤ ਮਿਲ ਜਾਵੇ ਪਰ ਅਕਾਲ ਤਖ਼ਤ ਸਾਹਿਬ ਤੋਂ ਰਾਹਤ ਮਿਲੇਗੀ ਜਾਂ ਪੂਰੇ ਮਾਮਲੇ ਦੇ ਵਿੱਚ ਜਿਸ ਤਰੀਕੇ ਨਾਲ ਪੰਚੋ ਛੇਕਿਆ ਗਿਆ, ਕਿਉਂਕਿ ਉਸ ਵੀਡੀਓ ਦੇ ਵਿੱਚ ਸੁੱਚਾ ਸਿੰਘ ਲੰਗਾਹ ਤਾਂ ਨਜ਼ਰ ਆ ਰਹੇ ਨੇ। ਮੈਂ ਤੁਹਾਡੇ ਕੋਲ ਵਾਪਸ ਆਊਂਗਾ ਵਿਜੇ ਸਰ ਨਾਲ, ਬਣੇ ਰਹੋ ਇਸ ਸਮੇਂ ਫੋਨ ਲਾਈਨ ਤੇ। ਸਰ ਨਾਲ ਮੇਰੇ ਸਹਿਯੋਗੀ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਵੀ ਜੁੜੇ ਹੋਏ ਨੇ। ਬਿਸ਼ੰਬਰ, ਅਦਾਲਤ ਦੇ ਵਿੱਚ ਕੀ ਕੁਝ ਹੋਇਆ, ਜੇਕਰ ਹੋਰ ਅਪਡੇਟ ਇਸ ਪੂਰੇ ਮਾਮਲੇ ਦੇ ਵਿੱਚ ਜਾਣਕਾਰੀ ਮਿਲੀ ਹੋਵੇ? ਬਿਸ਼ੰਬਰ, ਮੇਰੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ? ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਾਂਗੇ ਬਿਸ਼ੰਬਰ ਬਿੱਟੂ ਤੱਕ ਪਹੁੰਚ ਕਰਨ ਦੀ। ਅਦਾਲਤ ਦੇ ਵਿੱਚ ਅੱਜ ਕੀ ਕੁਝ ਹੋਇਆ ਉਹ ਵੀ ਜਾਣਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਅਦਾਲਤ ਦੇ ਵਿੱਚ ਕਿਹਾ ਜਾ ਰਿਹਾ ਕਿ ਬਿਆਨ ਦਿੱਤੇ ਗਏ ਨੇ, ਜੋ ਬਿਆਨ ਦਰਜ ਕਰਵਾਏ ਗਏ ਆਪਣੇ ਆਪ ਦੇ ਵਿੱਚ ਖਾਸ ਹੋ ਜਾਂਦਾ ਹੈ, ਕਿਉਂਕਿ ਪੁਲਿਸ ਦੇ ਸਾਹਮਣੇ ਕੁਝ ਵੀ ਬਿਆਨ ਦਿੱਤੇ ਗਏ ਹੋਣ, ਪਰ ਜੋ ਅਦਾਲਤ ਦੇ ਸਾਹਮਣੇ ਬਿਆਨ ਦਿੱਤੇ ਜਾਂਦੇ ਨੇ, ਅਦਾਲਤ ਦੇ ਵਿੱਚ ਬਿਆਨ ਦਿੱਤੇ ਜਾਂਦੇ ਨੇ, ਉਹੀ ਅਹਿਮੀਅਤ ਰੱਖਦੇ ਨੇ। ਤੇ ਇੱਕ ਵਾਰ ਫਿਰ ਤੋਂ ਮੇਰੇ ਸਹਿਯੋਗੀ ਵਿਜੇ ਪਾਲ ਜੁੜੇ ਹੋਏ ਨੇ, ਉਹਨਾਂ ਦਾ ਰੁਖ ਕਰਾਂਗਾ। ਵਿਜੇ, ਰਾਹਤ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਕਾਨੂੰਨੀ ਤੌਰ ਉੱਤੇ ਮੈਂ ਵਿਜੇ ਆਊਂਗਾ ਤੁਹਾਡੇ ਕੋਲ। ਬਿਸ਼ੰਬਰ ਜੁੜ ਚੁੱਕੇ ਸਾਡੇ ਨਾਲ, ਇੱਕ ਵਾਰੀ ਫਿਰ ਤੋਂ ਬਿਸ਼ੰਬਰ ਦਾ ਰੁਖ ਕਰ ਲਈਏ। ਬਿਸ਼ੰਬਰ, ਕੀ ਕੁਝ ਅਦਾਲਤ ਦੇ ਵਿੱਚ ਹੋਇਆ, ਜੇਕਰ ਅਪਡੇਟ ਤੁਹਾਡੇ ਕੋਲ ਪਹੁੰਚੀ ਹੋਵੇ, ਕੀ ਬਿਆਨ ਦਿੱਤੇ ਗਏ ਨੇ ਇਸ ਮਹਿਲਾ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ? ਜੀ, ਉਹਦੇ ਵਿੱਚ 38 ਗਵਾਹ ਜਿਹੜੇ ਸੀ ਪੇਸ਼ ਹੋਣੇ, ਜਿਹਨਾਂ ਵਿੱਚ ਪਹਿਲੀ ਗਵਾਹੀ ਮਹਿਲਾ ਦੇ, ਪਹਿਲੀ ਗਵਾਹੀ ਵਿੱਚ ਹੀ ਮਹਿਲਾ ਮੁੱਕਰ ਗਈ ਆ, ਜੋ ਸਰਕਾਰੀ ਵਕੀਲ ਕਿਰਨ ਕਸ਼ਮ ਜੀ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਦਾ ਕਹਿਣਾ ਕਿ 38 ਗਵਾਹ ਇਸ ਕੇਸ ਵਿੱਚ ਨੋਮੀਨੇਟ ਕੀਤੇ ਗਏ ਸੀ, ਜਿਹਨਾਂ ਵਿੱਚੋਂ ਪਹਿਲੀ ਗਵਾਹ ਅੱਜ ਗਵਾਹੀ ਕਰਾਉਣੀ ਸੀਗਾ, ਜਿਹੜੀ ਕਿ ਮੇਨ ਪੀੜਤ ਮਹਿਲਾ ਸੀ, ਅੱਜ ਉਹੀ ਆਪਣਾ ਮੁੱਕਰ ਗਈ। ਤੁਹਾਨੂੰ ਕਹਿ ਦਿੱਤਾ ਜੀ ਇਹ ਜਿਹੜਾ ਮਾਮਲਾ ਕ੍ਰਿਟੀਕਲ ਤੌਰ ਤੇ ਪੇਸ਼ ਕੀਤਾ ਗਿਆ, ਜਦੋਂ ਵੀ ਜਿਹੜਾ ਮਾਮਲਾ ਦਰਜ ਕਰਾਇਆ ਗਿਆ ਉਸ ਮੇਰੇ ਸਹਿਤ ਤੱਕ ਨਹੀਂ ਮੌਜੂਦ ਨੇ, ਇਹ ਸਿਰਫ ਮਾਮਲਾ ਦਰਜ ਕਰਾਇਆ ਗਿਆ। ਮੈਨੂੰ ਮਿਸ ਕੀਤਾ ਗਿਆ, ਉਹ ਜਿਹੜੀ ਦਰਖਾਸਤ ਦਿੱਤੀ ਜਿਹਦੇ ਜਿਸ ਬੇਸ ਤੇ ਮਾਮਲਾ ਦਰਜ ਕੀਤਾ ਗਿਆ, ਉਸ ਦਰਖਾਸਤ ਨੂੰ ਮੇਰੇ ਸਹਿਤ ਵਿੱਚ ਮੈਚ ਕਰਾ ਲਿਆ ਜਾਣਾ, ਮੇਰੇ ਸਹਿਤ ਤੱਕ ਮੌਜੂਦ ਨਹੀਂਗਾ ਜੀ। ਬਿਸ਼ੰਬਰ, ਜਿਹੜੀ ਪੀੜਤ ਮਹਿਲਾ ਉਸਦੇ ਵੱਲੋਂ ਵੀ ਕੋਈ ਵਕੀਲ ਪੈਰਵੀ ਉਹਨਾਂ ਦੀ ਕਰ ਰਿਹਾ ਹੋਵੇਗਾ, ਉਸ ਵਕੀਲ ਦੇ ਵੱਲੋਂ ਕੋਈ ਬਿਆਨ, ਕਿਉਂਕਿ ਪੂਰਾ ਮਾਮਲਾ ਕਿਤੇ ਨਾ ਕਿਤੇ ਹੁਣ ਵੱਖਰਾ ਹੀ ਮੋੜ ਲੈਂਦਾ ਜਾਂ ਕਹੀਏ ਕਿ ਖਤਮ ਹੁੰਦਾ ਹੋਇਆ ਨਜ਼ਰ ਆਉਂਦਾ, ਜੇਕਰ ਮਹਿਲਾ ਆਪਣੇ ਬਿਆਨਾਂ ਤੋਂ ਹੀ ਮੁੱਕਰ ਗਈ? ਜੀ, ਸਰਕਾਰੀ ਵਕੀਲ ਦਾ ਹੀ ਬਿਆਨ ਆ, ਜਿਹਨੇ ਸਾਰੀ ਗੱਲ ਮੀਡੀਆ ਨੇ ਕੀਤੀ, ਉਹਨੇ ਦੱਸਿਆ ਕਿ ਮਹਿਲਾ ਜਿਹੜੀ ਹੈ ਬਿਆਨ ਤੋਂ ਪਹਿਲੀ ਜਿਹੜੀ ਮੁੱਕਰ ਗਈ, 38 ਗਵਾਹ ਵਿੱਚੋਂ ਪਹਿਲੇ ਦਿਨ ਜਿਹੜੀ ਗਵਾਹ ਮਹਿਲਾ ਉਹੀ ਮੁੱਕਰ ਚੁੱਕੀ ਆ, ਪਰ ਸਾਰਾ ਕੇਸ ਤਾਂ ਇਹਦੇ ਤੇ ਹੀ ਡਿਪੈਂਡ ਕਰਦਾ ਸੀ ਕਿਉਂਕਿ ਮਾਮਲਾ ਦਰਜ ਵੀ ਇਹਨੇ ਕਰਾਇਆ ਸੀ ਇਸ ਮਹਿਲਾ ਨੇ, ਔਰ ਮਹਿਲਾ ਦਾ ਮੁੱਕਰ ਜਾਣਾ ਇੱਕ ਬੜੀ ਵੱਡੀ ਕੇਸ ਨੂੰ ਲਗਾਉਣ ਵਾਸਤੇ ਰਾਹਤ ਦੀ ਗੱਲ ਆ ਕਿ ਉਹ ਪਹਿਲੇ ਗਵਾਹੀ ਵਿੱਚ ਹੀ ਮੁੱਕਰ ਗਈ ਸੀ, ਚੀੜੀ ਮੇਰੀ ਨਹੀਂ, ਔਰ ਇੱਥੋਂ ਤਾਂ ਕਹਿਣ ਲੱਗੀ ਕਿ ਜਿਹੜੀ ਦਰਖਾਸਤ ਸੀ ਜਿਹੜੇ ਤੇ ਮਾਮਲਾ ਦਰਜ ਹੋਈ ਉਹ ਦਰਖਾਸਤ ਮੇਰੇ ਸਹਿਤ ਤੱਕ ਨਹੀਂ, ਸਾਰੇ ਮੇਰੇ ਪ੍ਰੀਟੀਕਲ ਲੋਕਾਂ ਨੇ ਪ੍ਰੀਟੀਕਲ ਰਜਿਸਟਰ ਜਕਰਾ ਗਿਆ ਜੀ। ਪਰ ਬਿਸ਼ੰਬਰ, ਜਿਸ ਤਰੀਕੇ ਨਾਲ 38 ਗਵਾਹਾਂ ਦਾ ਜ਼ਿਕਰ ਕਰ ਰਹੇ ਹੋ, ਪਹਿਲੇ ਗਵਾਹ ਦੇ ਵਜੋਂ ਜਿਹੜੀ ਪੀੜਤ ਮਹਿਲਾ ਨੇ ਹੀ ਪੇਸ਼ ਕੀਤਾ ਗਿਆ ਸੀ, ਇਹ ਬਾਕੀ ਜਿਹੜੇ ਗਵਾਹ ਨੇ ਇਹ ਕੌਣ ਨੇ, ਅੱਗੇ ਇਹਨਾਂ ਦੀਆਂ ਕਦੋਂ ਜਿਹੜੀਆਂ ਗਵਾਹੀਆਂ ਹੋਣੀਆਂ ਨੇ, ਜੇਕਰ ਕੋਈ ਜਾਣਕਾਰੀ ਹੋਵੇ? ਬਾਕੀ ਗਵਾਹ ਇਹਨਾਂ ਦੀ ਗਵਾਹ ਮੌਕੇ ਦੇ ਮੁਤਾਬਕ ਟਾਈਮ ਟੂ ਟਾਈਮ ਜਾਂ ਸਾਰਿਆਂ ਨੂੰ ਸਮਰਿੰਗ ਕਰਕੇ ਕਰਨਗੇ, ਜਦੋਂ ਕਿ ਜਿੱਦਾਂ ਹੁਣ 12 ਤਰੀਕ 12-5 ਡੇਟ ਪਈ ਆ, ਉਦੋਂ ਵੀ ਗਵਾਹ ਬੋਲਾਓਗੇ ਅਲੱਗ ਅਲੱਗ ਗਵਾਹ, ਡਾਕਟਰ ਗਵਾਹ ਮੌਜੂਦ ਹੁੰਦੇ ਨੇ, ਪੁਲਿਸ ਅਧਿਕਾਰੀ ਗਵਾਹ ਦੇ ਮੌਜੂਦ ਹੁੰਦੇ ਨੇ ਮੌਕੇ ਤੇ, ਜਿਹੜੇ ਵੀ ਜਿਹੜੇ ਗਵਾਹ ਸਰਕਾਰ ਨੇ ਬਣਾਏ ਹੁੰਦੇ ਨੇ ਉਹ ਸਾਰੇ ਗਵਾਹਾਂ ਦੇ ਬਿਆਨ ਲੈਣੇ ਹੁੰਦੇ ਨੇ। ਦੇਖੋ, ਦੇਖਣ ਵਾਲੀ ਗੱਲ ਆ ਵੀ ਜਿਸ ਚੀਜ਼ 'ਤੇ ਕੇਸ ਖੜਾ ਹੁੰਦਾ, ਜਿਹਦੇ 'ਤੇ ਕੇਸ ਸਾਰਾ ਹੀ ਇਹ ਸਟੈਂਡ ਕਰਨਾ ਸੀ, ਜੇ ਉਹੀ ਮੁੱਕਰ ਗਿਆ ਤੇ ਦੂਸਰੇ ਗਵਾਹਾਂ ਦੀ ਗਵਾਹੀ ਦੀ ਕੋਈ ਜਿਹੜੀ ਹੈ ਕਿ ਨਹੀਂ ਰਹਿ ਜਾਂਦੀ ਕੋਰਟ ਵਿੱਚ, ਉਹ ਮਹਿਲਾ ਖੁਦ ਹੀ ਜਦੋਂ ਮੁੱਕਰ ਜਾਵੇ ਜਾ ਕੇ ਔਰ ਬਿਆਨ ਦੇ ਕੇ ਇਸ CD ਬੇਸ ਤੇ ਮਾਮਲਾ ਦਰਜ ਹੋਇਆ ਸੀ ਔਰ CD ਤੋਂ ਹੀ ਮੁੱਕਰ ਗਈ ਆ, ਔਰ ਬਿਆਨ 'ਚ ਕਿਹਾ ਕਿ ਇਹ ਪ੍ਰੀਟੀਕਲ ਰਜਿਸਟਰ ਹੈ, ਇਹਦਾ ਮਤਲਬ ਲੱਗਦਾ ਕਿਸੇ ਨਾ ਕਿਤੇ ਵੀ ਇਹ ਉਹਨਾਂ ਦਾ ਕੰਪਰੋਮਾਈਜ਼ ਦਾ ਖਾਤੇ ਫਾਲਟ ਲਗਾਉਣਾ ਇਸ ਮਹਿਲਾ ਦਾ ਹੋ ਚੁੱਕਾ ਜੀ। ਬਿਸ਼ੰਬਰ, ਸਰਕਾਰੀ ਵਕੀਲ ਦੇ ਵੱਲੋਂ ਹੁਣ ਕੀ ਕੁਝ ਕਿਹਾ ਜਾ ਰਿਹਾ ਇਸ ਪੂਰੇ ਮਾਮਲੇ ਦੇ ਵਿੱਚ, ਉਹ ਅੱਗੇ ਕੀ ਰੁਖ ਅਖਤਿਆਰ ਕਰਨਗੇ, ਕਿਉਂਕਿ ਕਿਤੇ ਨਾ ਕਿਤੇ ਪੂਰਾ ਮਾਮਲਾ ਜਿਹੜਾ ਸੀ ਇਸ ਮਹਿਲਾ ਦੇ ਬਿਆਨਾਂ ਉੱਤੇ ਹੀ ਟਿਕਿਆ ਹੋਇਆ ਜਾਂ ਕਹੀਏ ਕਿ ਚੱਲ ਰਿਹਾ ਸੀ? ਸਰਕਾਰੀ ਵਕੀਲਾਂ ਦਾ ਕਹਿਣਾ ਕਿ ਹੁਣ ਜੋ ਕੋਰਟ ਦਾ ਪ੍ਰੋਸੈਸ ਬਣਦਾ ਉਸ ਮੁਤਾਬਕ ਅਸੀਂ ਬਾਕੀ ਜਿਹੜੇ
ਤਾਂ ਸਮਾਈ ਕਰਾਂਗੇ ਔਰ ਸਾਰੇ ਜੋ ਬਾਕੀ ਗਵਾਹ ਬਚੇ ਨੇ ਉਹਨਾਂ ਦੀ ਗਵਾਹੀ ਕਰਾਵਾਂਗੇ। ਲੇਕਿਨ ਫਿਲਹਾਲ ਇੱਕ ਹੀ ਗਵਾਹੀ ਜਿਹੜੀ ਅੱਜ ਹੀ ਕੀਤੀ ਸੀ ਉਸ ਗਵਾਹੀ ਵਿੱਚ ਮੁੱਕ ਗਏ, ਇਹ ਪਹਿਲਾਂ ਮੁੱਕ ਗਈ ਹੈ, ਬਾਕੀ ਹਾਲੇ ਗਵਾਹ ਮੌਕੇ ਦੇ ਆਉਣੇ ਨੇ, ਉਹਨਾਂ ਗਵਾਹੀਆਂ ਦੀ ਬਾਅਦ 'ਚ ਗਵਾਹੀਆਂ ਹੋਣੀਆਂ ਨੇ। ਪਰ ਉਹ ਮੈਨੂੰ, ਮੈਂ ਸਮਝਦਾ ਜੀ ਗਵਾਹ ਬਾਕੀ ਗਵਾਹੀਆਂ ਦੀ ਕੋਈ ਐਡੀ ਕੋਈ ਜ਼ਿਆਦਾ ਅਹਿਮੀਅਤ ਨਹੀਂ ਮੰਨੀ ਜਾ ਸਕਦੀ, ਕਿਉਂਕਿ ਮੇਨ ਜਿਹੜੀ ਪੀੜਤ ਹੀ ਮੁੱਕਰ ਜਾਏਗਾ ਅਤੇ ਦੂਸਰੀਆਂ ਗਵਾਹੀਆਂ ਦਾ ਕੋਈ ਇੰਨਾ ਬੇਸ ਲੱਗਦਾ ਨਹੀਂ। ਮੈਨੂੰ ਲੱਗਦਾ ਕਿ ਉਹ ਸਿਸਟਰ ਸਿੰਘ ਨਾਲ ਕੋਈ ਰਾਹਤ ਤੋਂ ਵੱਡੀ ਮਿਲ ਜਾਵੇ ਜੀ। ਜੀ ਬਿਲਕੁਲ, ਅਤੇ ਇਸ ਵਿਚਾਲੇ ਸਾਡੇ ਨਾਲ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਵੀ ਜੁੜੇ ਹੋਏ ਨੇ। ਵਿਜੇ, ਅਸੀਂ ਰਾਹਤ ਦਾ ਜ਼ਿਕਰ ਕਰ ਰਹੇ ਹਾਂ ਕਿ ਕਾਨੂੰਨੀ ਤੌਰ ਤੇ ਲੱਗ ਰਿਹਾ ਕਿ ਬਹੁਤ ਜਲਦ ਰਾਹਤ ਜਿਹੜੀ ਘੱਟੋ ਘੱਟ ਸਲਾਖਾਂ ਤੋਂ ਬਾਹਰ ਆਉਣ ਦੀ ਸੁੱਚਾ ਸਿੰਘ ਲੰਗਾਹ ਨੂੰ ਮਿਲ ਜਾਏਗੀ, ਜੋ ਜ਼ਮਾਨਤ ਦੀ ਅਰਜ਼ੀ ਲਗਾਤਾਰ ਖਾਰਿਜ ਹੋ ਰਹੀ ਸੀ, ਕੋਸ਼ਿਸ਼ ਹੋ ਰਹੀ ਸੀ, ਅਤੇ ਉਹ ਹੁਣ ਜ਼ਮਾਨਤ ਆਸਾਨ ਹੋ ਜਾਏਗੀ ਇਸ ਪੂਰੇ ਬਿਆਨਾਂ ਤੋਂ ਬਾਅਦ ਜ਼ਮਾਨਤ ਮਿਲਣੀ। ਬਿਲਕੁਲ ਗੌਰਵ, ਕਿਉਂਕਿ ਪਹਿਲਾਂ ਸੁੱਚਾ ਸਿੰਘ ਲੰਗਾਹ ਦੀ ਜ਼ਮਾਨਤ ਦੀ ਅਰਜ਼ੀ ਰਿਜੈਕਟ ਹੋ ਚੁੱਕੀ ਆ, ਔਰ ਹੁਣ ਕਿਉਂਕਿ ਇਹ ਜਿਹੜਾ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ, ਇਸ ਤੋਂ ਬਾਅਦ ਹੁਣ ਉਮੀਦ ਹੈ ਕਿ ਅਗਲੇ ਦਿਨਾਂ ਦੇ ਵਿੱਚ ਦੁਬਾਰਾ ਜ਼ਮਾਨਤ ਦੀ ਅਰਜ਼ੀ ਸੁੱਚਾ ਸਿੰਘ ਲੰਗਾਹ ਦੇ ਵਕੀਲਾਂ ਵੱਲੋਂ ਲਗਾਈ ਜਾਏਗੀ, ਔਰ ਉਸ ਤੇ ਸੁੱਚਾ ਸਿੰਘ ਲੰਗਾਹ ਨੂੰ ਰਾਹਤ ਮਿਲਣ ਦੀ ਉਮੀਦ ਵੀ ਬਜਦੀ ਨਜ਼ਰ ਆਉਂਦੀ ਹੈ, ਜਦੋਂ ਇਹ ਵਾਲਾ ਮਾਮਲਾ ਜਾਂ ਇਹ ਹੈਰਾਨੀਜਨਕ ਮੋੜ ਆ ਗਿਆ। ਜਿਵੇਂ ਪਿਛੰਬਰ ਦੱਸ ਰਹੇ ਸੀ ਵੀ 38 ਗਵਾਹ ਨੇ, ਤੇ ਉਹਦੇ ਵਿੱਚੋਂ ਪਹਿਲਾ ਗਵਾਹ ਹੀ ਜਦੋਂ ਮੁੱਕਰ ਗਿਆ, ਜਿਹੜਾ ਮੇਨ ਗਵਾਹ ਸੀ, ਜਿਹੜੀ ਲੇਡੀ ਵੱਲੋਂ ਇਹ ਸਾਰਾ ਕੇਸ ਦਰਜ ਕੀਤਾ ਗਿਆ ਸੀ, ਕਿਉਂਕਿ ਉਸ ਵੇਲੇ ਜੋ ਪੁਲਿਸ ਦੀ ਸਟੇਟਮੈਂਟ ਵੀ ਸੀ, ਉਹ ਸਟੇਟਮੈਂਟ ਇਹ ਸੀ ਕਿ ਲੇਡੀ ਖੁਦ ਆਈ ਆ ਔਰ ਉਹਨੇ ਪੁਲਿਸ ਨੂੰ ਇਹ ਫੁਟੇਜ ਦਿੱਤੀ ਹੈ। ਪਰ ਅੱਜ ਜਦੋਂ ਲੇਡੀ ਅਦਾਲਤ ਦੇ ਵਿੱਚ ਕਹਿ ਰਹੀ ਹੈ ਕਿ ਮੈਂ ਤਾਂ ਉਹ ਵੀਡੀਓ ਦੇ ਵਿੱਚ ਮੌਜੂਦ ਹੀ ਨਹੀਂ, ਮੈਂ ਤਾਂ ਲੰਗਾਹ ਨੂੰ ਜਾਣਦੀ ਨਹੀਂ, ਤਾਂ ਫਿਰ ਸਵਾਲ ਇਹ ਵੀ ਖੜਾ ਹੁੰਦਾ ਕਿ ਫਿਰ ਪੁਲਿਸ ਕੋਲੇ ਉਹ ਫੁਟੇਜ ਕਿੱਥੋਂ ਆਈ, ਤੇ ਪੁਲਿਸ ਨੇ ਇਹ ਕਿਉਂ ਕਲੇਮ ਕੀਤਾ ਕਿ ਉਹ ਲੇਡੀ ਨੇ ਫੁਟੇਜ ਦਿੱਤੀ ਸੀਗੀ। ਉਸ ਦੇ ਆਧਾਰ ਤੇ ਸਾਰਾ ਕੇਸ ਦਰਜ ਹੋਇਆ, ਕਿਉਂਕਿ ਉਹਦੇ ਨਾਲ ਫਿਰ ਜਦੋਂ ਕੇਸ ਦਾ ਬੇਸ ਹੀ ਕਮਜ਼ੋਰ ਹੋ ਗਿਆ, ਬੇਸ ਹੀ ਖਤਮ ਹੋ ਗਿਆ, ਤਾਂ ਫਿਰ ਅੱਗੇ ਉਹ ਕਿੰਨਾ ਲੰਬਾ ਜਾ ਸਕਦਾ, ਕਿਉਂਕਿ ਪਹਿਲੀ ਗੱਲ ਤੇ ਸੀਡੀ ਦੀ ਸੀ, ਸੀਡੀ ਤੋਂ ਬਾਅਦ ਫਿਰ ਹੈਰੈਸਮੈਂਟ ਦੀ ਸੀ, ਹੈਰੈਸਮੈਂਟ ਤੋਂ ਬਾਅਦ ਫਿਰ ਰੇਪ ਦੀ ਸੀ, ਕਿਉਂਕਿ ਵੀਡੀਓ ਵਾਇਰਲ ਹੋਣ ਦੇ ਉੱਪਰ ਹੀ ਸਾਰਾ ਕੇਸ ਖੜਾ ਸੀ। ਔਰ ਜਦੋਂ ਅੱਜ ਉਹਦੇ ਵਿੱਚ ਲੇਡੀ ਆਪਣੇ ਬਿਆਨਾਂ ਤੋਂ ਮੁੱਕਰ ਗਈ, ਤਾਂ ਫਿਰ ਜਿਹੜੇ ਬਾਕੀ ਚੀਜ਼ਾਂ ਨੇ ਉਹ ਆਪਣੇ ਆਪ ਦੇ ਵਿੱਚ ਕਮਜ਼ੋਰ ਪੈ ਜਾਂਦੀਆਂ। ਸੋ ਇਹਦੇ 'ਚ ਸਵਾਲ ਕਾਫੀ ਖੜੇ ਨੇ, ਅਗਲੇ ਦਿਨਾਂ ਦੇ ਵਿੱਚ ਪੁਲਿਸ ਦੀ ਵੀ ਜਵਾਬਦੇਹੀ ਹੋਏਗੀ ਕਿ ਪੁਲਿਸ ਨੇ ਫਿਰ ਇਹ ਵਾਲਾ ਕੇਸ ਕਿਉਂ ਬਣਾਇਆ, ਫਿਰ ਇਸ ਤੇ ਸਿਆਸਤ ਹੋਣੀ ਵੀ ਲਾਜ਼ਮੀ ਹੈ, ਕਿਉਂਕਿ ਸਿਆਸੀ ਐਂਗਲ ਇਸ ਦੇ ਵਿੱਚ ਸਿੱਧਾ ਸਿੱਧਾ ਜੁੜਿਆ ਹੋਇਆ ਸੀਗਾ, ਔਰ ਇਹਦੀ ਟਾਈਮਿੰਗ ਜਿਹੜੀ ਸੀਗੀ ਉਹ ਗੁਰਦਾਸਪੁਰ ਲੋਕ ਸਭਾ ਇਲੈਕਸ਼ਨ ਵੇਲੇ ਦੀ ਸੀਗੀ। ਸੋ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਜੁੜੀਆਂ ਨੇ ਔਰ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਇਹਦੇ ਨਾਲ ਜੁੜ ਗਏ ਹੈ। ਸੋ ਉਮੀਦ ਹੈ ਕਿ ਅਗਲੇ ਦਿਨਾਂ ਦੇ ਵਿੱਚ ਹੁਣ ਇਸ ਤੇ ਕਾਫੀ ਖੁਲਾਸੇ ਜਿਹੜੇ ਹੈ ਉਹ ਹੋ ਸਕਦੇ। ਪਰ ਕਾਨੂੰਨੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਪਰ ਜ਼ਿਕਰ ਵੀ ਜੇ ਦੂਜੇ ਪਾਸੇ ਦੇਖਿਆ ਜਾਵੇ ਕਿ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਵੀ ਫੈਸਲਾ ਸੁੱਚਾ ਸਿੰਘ ਲੰਗਾਹ ਦੇ ਖਿਲਾਫ ਸੁਣਾਇਆ ਗਿਆ ਸੀ, ਉੱਥੋਂ ਕੋਈ ਰਾਹਤ ਇਸ ਬਿਆਨ ਦੇ ਨਾਲ ਮਿਲ ਸਕਦੀ ਹੈ? ਕੋਈ ਅਜਿਹੇ ਅਸਾਰ ਨਜ਼ਰ ਆਉਂਦੇ ਨੇ ਕਿ ਉਧਰੋਂ ਵੀ ਕੋਈ ਰਾਹਤ ਮਿਲੇ? ਦੇਖੋ ਗੌਰਵ, ਪਹਿਲਾਂ ਤਾਂ ਕਾਨੂੰਨੀ ਪ੍ਰਕਿਰਿਆ ਤੇ ਸਾਰਾ ਮਾਮਲਾ ਖੜਾ ਕਿ ਕਾਨੂੰਨੀ ਪ੍ਰਕਿਰਿਆ ਕੀ ਕਹਿੰਦੀ ਹੈ। ਹੁਣ ਅਗਰ ਇਸ ਤੋਂ ਬਾਅਦ ਸੁੱਚਾ ਸਿੰਘ ਲੰਗਾਹ ਨੂੰ ਕੋਰਟ ਤੋਂ ਜ਼ਮਾਨਤ ਮਿਲਦੀ ਹੈ, ਕਦੋਂ ਅਰਜ਼ੀ ਦਾਇਰ ਕਰਦੇ ਨੇ ਇਹ ਵੀ ਦੇਖਣਾ ਹੋਏਗਾ। ਫਿਰ ਜੇ ਕੋਰਟ ਤੋਂ ਜ਼ਮਾਨਤ ਮਿਲ ਗਈ, ਉਸ ਤੋਂ ਬਾਅਦ ਫਿਰ ਪਾਰਟੀ ਉਸ ਨੂੰ ਕਿਵੇਂ ਲੈਂਦੀ ਹੈ, ਕਿਉਂਕਿ ਅਕਾਲੀ ਦਲ ਦੇ ਲਈ ਇਹ ਚੀਜ਼ ਉਸ ਵੇਲੇ ਬਹੁਤ ਨਮੋਸ਼ੀ ਭਰੀ ਸਾਬਿਤ ਹੋਈ ਸੀ ਔਰ ਅਕਾਲੀ ਦਲ ਨੂੰ ਤੁਰੰਤ ਫੈਸਲਾ ਲੈ ਕੇ ਲੰਗਾਹ ਨੂੰ ਪਾਰਟੀ ਚੋਂ ਕੱਢਣਾ ਪਿਆ ਸੀ। ਫਿਰ ਉਸ ਤੋਂ ਬਾਅਦ SGPC ਨੇ ਆਪਣੇ ਉਹਨਾਂ ਨੂੰ ਹਟਾਤਾ ਸੀ ਮੈਂਬਰਸ਼ਿਪ ਤੋਂ, ਫਿਰ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਉਹਨਾਂ ਨੂੰ ਪੰਥ ਚੋਂ ਛੇਕਿਆ ਗਿਆ ਸੀ। ਇਹ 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 ਇੱਕ ਦੇ ਨਾਲ ਇੱਕ ਪਰਤ ਦਰ ਪਰਤ ਚੀਜ਼ਾਂ ਜੁੜੀਆਂ ਹੋਈਆਂ ਸੀ, ਕਿਉਂਕਿ ਸਾਰਾ ਮਾਮਲਾ ਖੜਾ ਕਾਨੂੰਨੀ ਪ੍ਰਕਿਰਿਆ ਤੇ। ਅਗਰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਲੰਗਾਹ ਨੂੰ ਰਾਹਤ ਮਿਲਦੀ ਹੈ, ਫਿਰ ਇਹ ਅੱਗੇ ਦੀਆਂ ਚੀਜ਼ਾਂ ਹੋਣਗੀਆਂ ਕਿ ਪਾਰਟੀ ਉਸਨੂੰ ਕਿਵੇਂ ਲੈਂਦੀ ਹੈ ਜਾਂ ਅਕਾਲ ਤਖ਼ਤ ਸਾਹਿਬ ਤੇ ਦੁਬਾਰਾ ਜਾਂਦੇ ਆ। ਪਰ ਕਿਉਂਕਿ ਇਸ ਵੇਲੇ ਮਾਮਲਾ ਹਲੇ ਲੇਡੀ ਦੇ ਮੁਕਰਨ ਦਾ, ਹਲੇ ਸੁੱਚਾ ਸਿੰਘ ਲੰਗਾਹ ਜਿਹੜਾ ਵੀਡੀਓ ਹੈ ਉਸਦੇ ਵਿੱਚ ਸੁੱਚਾ ਸਿੰਘ ਲੰਗਾਹ ਤੇ ਨਜ਼ਰ ਆ ਹੀ ਰਹੇ ਨੇ, ਸੋ ਇਹ ਕਾਫੀ ਚੀਜ਼ਾਂ ਹਲੇ ਇਹਦੇ ਵਿੱਚ ਸਾਫ਼ ਹੋਣੀਆਂ ਜ਼ਰੂਰੀ ਨੇ, ਕਿਉਂਕਿ ਲੰਗਾਹ ਉਸ ਤੋਂ ਬਾਅਦ ਕੀ ਸਟੇਟਮੈਂਟ ਦਿੰਦੇ ਨੇ, ਅਗਰ ਇਹ ਵੀ ਕਾਫੀ ਮੈਟਰ ਕਰਦਾ। ਸੋ ਇਹ ਚੀਜ਼ਾਂ ਅੱਗੇ ਪਰਤ ਦਰ ਪਰਤ ਜੁੜੀਆਂ ਹੋਈਆਂ। ਬਿਲਕੁਲ, ਦੇਖਣਾ ਹੋਵੇਗਾ ਕਿ ਰਾਹਤ ਮਿਲਦੀ ਹੈ, ਕਦੋਂ ਮਿਲਦੀ ਹੈ, ਕਿਸ ਤਰੀਕੇ ਨਾਲ ਮਿਲਦੀ ਹੈ। ਪਰ ਜੋ ਬਿਆਨ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ, ਇੱਕ ਗੱਲ ਤਾਂ ਸਾਫ਼ ਹੈ ਕਿ ਰਾਹਤ ਲਾਜ਼ਮੀ ਤੌਰ ਤੇ ਸੁੱਚਾ ਸਿੰਘ ਲੰਗਾਹ ਦੇ ਲਈ ਹੈ, ਕਿਉਂਕਿ ਜਿਸ ਪੀੜਤ ਔਰਤ ਦੇ ਵੱਲੋਂ ਪੂਰਾ ਮਾਮਲਾ ਦਰਜ ਕਰਵਾਇਆ ਗਿਆ, ਜੇਕਰ ਉਹੀ ਬਿਆਨਾਂ ਤੋਂ ਪਲਟ ਗਈ ਤਾਂ ਹੁਣ ਕਿਸ ਆਧਾਰ ਉੱਤੇ ਮਾਮਲਾ ਅੱਗੇ ਵਧੇਗਾ ਤੇ ਪੂਰਾ ਜੋ ਸੱਚ ਸਾਹਮਣੇ ਆਵੇਗਾ। ਪਰ ਬਹੁਤ ਸਾਰੇ ਸਵਾਲ ਨੇ ਕਿ ਜਿਸ ਮਹਿਲਾ ਦੇ ਵੱਲੋਂ ਸਬੂਤ ਜਿਸ CD ਨੂੰ ਬਣਾਇਆ ਗਿਆ, ਉਸ CD ਉੱਤੇ ਖੁਦ ਹੀ ਸਵਾਲ ਚੁੱਕਦੇ ਨੇ, ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ। ਖੈਰ, ਹੁਣ ਮਾਮਲਾ ਅਦਾਲਤ ਦੇ ਵਿੱਚ, ਉੱਥੇ ਬਿਆਨ ਦਿੱਤੇ ਗਏ ਨੇ, ਬਿਆਨਾਂ ਤੋਂ ਪਲਟੀ ਹੈ ਪੀੜਤ ਮਹਿਲਾ, ਤਾਂ ਵੇਖਣਾ ਹੋਵੇਗਾ ਕਿ ਕੀ ਕੁਝ ਪੂਰੇ ਮਾਮਲੇ ਦੇ ਵਿੱਚ ਅੱਗੇ ਰਹਿੰਦਾ। ਪਰ ਫਿਲਹਾਲ ਨਵਾਂ ਮੋੜ ਹੋਇਆ ਆਇਆ ਜ਼ਰੂਰ ਨਜ਼ਰ ਆ ਰਿਹਾ। ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਦੇ ਹਾਂ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ, ਕੁਝ ਹੋਰ ਖਬਰਾਂ ਦਾ ਰੁੱਖ ਹੋਵੇਗਾ।